ना आपकी आवाज बस ठीक है चलो आजाद कम से कम देख ला हो 10 गोटी 10 गोटी राजू ਉਹ ਲਿਆ ਫਿਰ ਇਹਨੂੰ ਧੋ ਲਿਆ ਹੋਇਆ ਉਹਨੂੰ ਪਾਣੀ ਮਾਰ ਕੇ ਲਾ ਲਾ आपका दुकान है मेरे पहले खाना करो अभी क्या है तेरे मैं हो रही थी अजरक रखना
सही हो रही सही बात ਮੈਨੂੰ ਕਿਹਾ 12 ਗੁੱਟ ਦੇ 12 ਗੁੱਟ नहीं यार ਦੱਸ ਕਰ ਪੂਰਾ ਕਰ ਦੋ ब्रीक पेज का नहीं खोल लो भाई खोल लो खोल दो ब्रीक पेज का साइज आपका दिखा रहे हो टेस्टर ब्रीक दे रहे ब्रीक टेस्टर वो गरारी कड्डो बल्ली पहले चल चल कर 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 खोल के जी एक का से मुंडा बंदा पहला तो पता नहीं सुनना उधर पता
ਮਾਰ ਗਾਨਾ ਇੱਕ ਮਿੰਟ ਇਹਨੂੰ ਵੀ ਖੋਲਣ ਦੀ ਕੋਸ਼ਿਸ਼ ਕੀਤੀ ਹੈ ਇਹਨੂੰ ਵੀ ਖੋਲਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਸਾਹ ਆਵੇ ਹੋਰ ਦੇਖ ਕੇ ਲੈ ਆਪਣੇ ਕੋ ਗੇਮ ਮਾਰ ਚੱਲ ਚੱਲ ਛੱਡਲਾ ਲਈ ਹਦਮ ਕਾ ਆ ਜਾ ਬਸ ਚੱਲ ਲੱਭ ਲਿਆ आए जानी आना अब पूरा ही बदल दो कन भी खोल लो पूरी देख लिया चल चलो खोलने का सर चल है जा नहीं काम कर खुल गया इन्हों तेल ना धो तू कहना एक बार तेल मार ला तेल ना धो के ला दे ये जाम हो जाना ये जाम है ये जाम ये ना जाम कर चल चल के ना इंजन और दिखाना फिर इतना देखें ये भाई ये जरा पर पाने ना 5 30 सब कुछ पट दिंदा है जम्मा नहीं दिंदा
ਲੈਰ ਮੋਟਾ ਵਾ ਤੇ ਹਾਂ। ਤਾਂ ਲੈਰ ਦੀ ਹੈ ਹੋਰ ਉਹਦੇ ਚ ਕੀ ਉੱਤੇ ਬਸ ਠੀਕ ਆ ਲੈ ਡਬਲ ਕਵਰ ਲਾ ਇਹ ਲਿਆ ਛੋਟੀ ਡੱਬਾ ਲਿਆ ਉਹਦੇ ਚ ਪਾ ਚਲੋ ਨਹੀਂ ਕੁਝ ਇਹਦੀ ਟਿਕਟੌਕ ਬਣਾਉਂ ਮੈਂ ਕਿਹਾ ਡੈਂਟ ਲੈ ਗਿਆ ਜੱਟ ਇਹ ਫਿਰ ਵਾਮ ਇਹ ਜਦੋਂ ਇਹ ਵੀ ਇਕੱਲੇ ਦੀ ਲਾਵਾਂਗੇ ਨਾ ਵਾਮ ਪਰੇਸ਼ਾਨ ਹੋ ਜਾਏਗੀ ਕਿ ਚੀਜ਼ ਪੁਰਾਣੇ ਮਾਡਲ ਦੇ ਉੱਤੇ VVT ਨਹੀਂ ਸੀ ਨਾ ਉਹਨੂੰ ਇਹ ਹੈ ਨਹੀਂ ਸੀ ਜਿਹੜੀ ਸੀ ਨਾ 6 ਮਾਡਲ ਪਤਨੀ ਸਾਰਿਆਂ ਹੀ ਪਾ ਦੇ ਹੁਣ ਕੁਛ
जब बनट खोलो गेज कटो देखो केड़ा गेयर है बना चल मारो सर सेंसर खोल के कितना मारो सर मारो मारो देखना देख ਐਨ ਕਰੀ ਕਰਾ ਜਿਵੇਂ ਉਹ ਨੱਚਣ ਲੱਗਿਆ ਸੀ ਨਾ ਅੱਜ ਮੈਂ ਵੀ ਛੋਟੂ ਨੇ ਟੰਗ ਲਾਉਣੀ ਉਹ ਚੀਜ਼ ਉੱਤੇ ਜਾ ਨਹੀਂ ਹੋਰ ਗੱਲ ਕਰਨਾ ਅੱਜ ਲੈ ਮੈਂ ਕਿਹਾ ਢੋਲ ਮੰਗਵਾਈਏ ਨੱਚੀਏ ਹੁਣ ਤੇ ਆਵਾਜ਼ ਹੀ ਹਟ ਗਈ ਮੈਂ ਤਾਂ ਨੁਕਸਾਨ ਵੀ ਆ ਕਿ ਨਹੀਂ ਹੈ कहते संभली आऊगी अभी संभली आऊगी अभी ਇਹ ਮੈਂ ਤੈਨੂੰ ਕਹਿ ਰਹੀ ਮੈਂ ਕਿਹਾ ਇਹ ਉਹ ਮੁਬਲੈਲ ਹੋਇਆ ਨਾ ਮੈਂ ਕਿਹਾ ਬਲੈਂਡ ਡੋਲਾ ਬਹੁਤ ਡੁੱਲਿਆ ਇਹ ਤੂੰ ਗੱਲ ਕਰਦਾ ਉਹ ਨਹੀਂ ਹੈਗੀ ਇਹ ਕਹਿੰਦਾ ਵੀ ਆ ਤੂੰ ਜਿਹੜਾ ਮੈਂ ਕਿਹਾ ਮੁਬਲੈਲ ਡੁੱਲਿਆ ਨਾ ਗੱਡੀ ਦੇ ਉਹ ਆ ਰਿਹਾ ਸਾਰਾ ਆਈ ਖੋਲ ਕੇ ਜੋ ਸਟਾਰਟ ਕੀਤੀ ਬੰਦ ਕਰੋ ਇਹਨੂੰ ਲਾਓ ਸਭ ਕੁਝ ਕੰਪਲੀਟ ਕਰ ਦੋ ਤੂੰ ਕਹਿ ਲਾ ਦੋ दाटी रड़दा सी
ਚਲੋ ਮਾਰ ਚਲੋ ਮਾਰ ਦੇ